झींगे झींगे खाते कभी? झींगे नहीं खाते जी, जी भी कीड़े जे होंदे ने, बंदा हुन उन्हां दा की खाए देख के बंदा डर जांदा उन्हां कोलों। इन्हां चीज़ां दा मैं नां सुनिया, कछू कुम्मा केकड़े मच्छी, होर केड़ी चीज़ मच्छी तो इलावा हलाल चीज़ जिहड़ी खा सकदे आ? झींगे। झींगे ओह की? झींगा नहीं, उहदा सिर्फ नां सुनिया। झींगे ये खाते भी होने तो पता नहीं, खाते होने सर झींगे वैसे वेखे है ने, सानू अच्छे नहीं लगे असी तो नहीं खाते, झींगे ही खुआने। अच्छा चलो ठीक है, देखने जी की करते हैं, झींगे रहते हैं या असी रहने? झींगा मच्छी लियाओ फिर पेश करो, शुरू कर दें। वेरी गुड, नवीं नवी नवी सर्दियाँ सर्दियाँ सानू मच्छी खुआई जाओ, ताकि सर्दियाँ आराम ना टप टप जाएंगे साड़ियाँ। अच्छा जी बिस्मिल्लाह जनाब, जरूर खावांगे। मनते देखो गिटार ही लगता है कि डंडू री वे वे डंडू जेडे ना बह के गिटार ही बजाते हो समुद्र के किनारे। गड़बड़ लगती सारा ए तो मैं लगता है पैर है केकड़े नहीं होंगे उस तरह का लग रहा है। हाँ तो निकी निकी मछियां आ गई मेरे वास्ते रोस्ट करके। मैं सिर्फ झींगे असी तलदे ते वेखे ने, पकौड़े मैं पहली जगह पकौड़े वेखे ने, झींगा के पकौड़े जो छोटे छोटे समोसे नहीं होंगे, ए झींगे पकौड़े जनाब पहली दफा वेख रहा मैं। झींगियां नूं लगता ठंड लगती सी भई इसलिए कपड़े पवाए ने, ए नाल हैगा जे पुदीना, क्या बात है, आए हाय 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 हाय, ए नाल हैगी जे चटनी। पहले मैं उन्हें चेक कराँगा चटनी ने, फिर पता नहीं लगेगा मैं की चीज़ हैगी। बिस्मिल्लाह रहमान, लो जनाब मैं वैसे पहले कभी नहीं जे खादा झींगा, क्योंकि कित दुकान पर पे हो ना तो जीभ जे केकड़े जे लगते ने तो देख के डर लगता, मच्छी मुच्छी तो बंदा खा लैंदा वो भी थोड़ी थोड़ी। बिस्मिल्लाहिर्रहमानिर्रहीम, इस ना पूना रखा जी सुबहान अल्लाह, क्या बात है जी, इन लगता जिस तरह मुर्गी का गोश्त है जी, बहुत मजेदार चीज है जी, है तो बड़ी मजेदार है। एंड क्यों किया फ्राई नहीं होती, और कोई तरीका नहीं था खाने का? बहुत अच्छा जायका जी माशाल्लाह, इन लग रहा है मच्छी के कबाब खाना पे हमें। क्या बात है, बड़े स्वादी थे। पहले कभी नहीं खाने? नहीं पहले नहीं खाते। बाकी वैसे एक गल तो अंदर था जी, झींगा जड़ा ना होंदा गर्म है, बहुत गर्म होंदा, जे तुहाडे को जोड़ां च मसला होवे, को होर जिस्मानी पट्ठे पुट्ठे कमजोर होन, ते तुसी सर्दियां च रोजाना दो क बस झींगे खाने ने। है तो बड़े मजेदार है, लेकिन मैं तो अज पहली दफा ही देखी जनाब मच्छी झींगा, कदी ना किसी के घर रिश्तेदार दे किसी के घर नहीं है, ना उन्होंने पता ही नहीं होना, रिश्तेदार भी तो मेरे नाल दे पेंडू लोग ने, उन्होंने की पता झींगा की, मच्छी का तो उन्होंने पता है। लो जी ना तो यह बड़ा डरा जहा है, तो खाने च बहुत मज़ेदार है। वो बड़े जायकेदार ने जनाब, ये तो सर दरिया के किनारे से बैठा हो गए, यह पकौड़े बने हो जिमें ठंड का मौसम है उसी बैग खा लिया हो।
ਕਿਆ ਹੀ ਸਮਝਿਆ ਤੁਹਾਨੂੰ ਕਿਸ ਨੂੰ ਪਤਾ ਹੈਗਾ ਕਿ ਤੁਸੀਂ ਤੇ ਪਹਿਲੇ ਝਿੰਗੇ ਖਾਦੇ ਨਹੀਂ ਤੁਹਾਨੂੰ ਕਿਸ ਨੂੰ ਪਤਾ ਕਿ ਗਰਮ ਹੈ ਜਨਾਬ ਗੱਲ ਹੈਗੀ ਹੈ ਕਿ ਹੁਣ ਕਿੰਨੀਆਂ ਹੀ ਮਖਲੂਕਾਂ ਸਮੁੰਦਰ 'ਚ ਆਬਾਦ ਨੇ ਅਤੇ ਥੋੜ੍ਹੀ ਥੋੜ੍ਹੀ ਮਾਲੂਮਾਤ ਹੁੰਦੀ ਉਹ ਕਿਸ ਤਰ੍ਹਾਂ ਖਾਣਾ ਖਾਂਦੇ ਨੇ ਕਿਸ ਤਰ੍ਹਾਂ ਰਹਿੰਦੇ ਨੇ ਕਿਸ ਤਰ੍ਹਾਂ ਨਹੀਂ ਅਤੇ ਅਸੀਂ ਤਾਂ ਨਹੀਂ ਉਹ ਪੂਰਾ ਕਰ ਸਕਦੇ ਨਾ ਉਹਨਾਂ ਦਾ ਖਾਣਾ ਅਤੇ ਇਸ ਤਰ੍ਹਾਂ ਹੁਣ ਇਹ ਮਾਲੂਮਾਤ ਹੈ ਜ਼ਿਹਨੀ ਮਾਲੂਮਾਤ ਹੈ ਪਤਾ ਹੁੰਦਾ ਬੰਦੇ ਨੂੰ ਕਿ ਇਹ ਚੀਜ਼ ਦਾ ਇਹ ਮਾਮਲਾ ਇਹ ਚੀਜ਼ ਦਾ ਅਤੇ ਝੀਂਗਾ ਤਾਂ ਆਮ ਜਿਹੀ ਸ਼ੈਅ ਹੈਗੀ ਹੈ ਸਾਡੇ ਪਾਕਿਸਤਾਨ 'ਚ ਬੇਸ਼ੁਮਾਰ ਝੀਂਗੇ ਨੇ ਅਤੇ ਖਾਣ ਵਾਲੇ ਜਿਹੜੇ ਨੇ ਉਹ ਫਿੱਟ ਵੀ ਰਹਿੰਦੇ ਨੇ ਤੁਸੀਂ ਯਕੀਨ ਕਰੋ ਮੈਂ ਅਗਰ ਇੰਝ ਲੈ ਜਾਓ ਨਾ ਤਾਂ ਕਦੀ ਉਹਨਾਂ ਖਾਣ ਉਹ ਕਹਿਣਗੇ ਤੂੰ ਕਿਸੇ ਜਿਹੀ ਚੀਜ਼ਾਂ ਖਾਂਦਾ ਤੂੰ ਉੱਥੇ ਨਾ ਜਾਇਆ ਕਰ ਮੈਨੂੰ ਮਨਾ ਕਰ ਕਿਉਂਕਿ ਉਹਨਾਂ ਨੇ ਕਦੀ ਦੇਖੀ ਨਹੀਂ ਇਹ ਚੀਜ਼ ਉਹ ਤਾਂ ਪਰੇਸ਼ਾਨ ਹੋਣਗੇ ਦੇਖ ਕੇ ਮੈਂ ਕਿਹਾ ਮੈਨੂੰ ਮਜ਼ਾ ਲੱਗੀ ਥੋੜ੍ਹੀ ਚਟਨੀ ਨਾਲ ਚੈੱਕ ਕਰਦਾ ਇਹੋ ਜਿਹੇ ਕਿਲੋ ਡੇਢ ਕਿਲੋ ਝੀਂਗੇ ਮੈਂ ਆਰਾਮ ਨਾਲ ਖਾ ਸਕਦਾ ਜਿਸ ਤਰ੍ਹਾਂ ਇਹਦੇ ਪੱਕੇ ਹੋਏ ਸਰ ਇਸ ਜ਼ੈਕਾ ਦਾ ਤਾਂ ਫਿੱਕਾ ਹੀ ਹੈਗਾ ਜਦੋਂ ਇਹ ਚਟਨੀ ਖਾਂਦੇ ਨਾ ਅਤੇ ਨਾਲ ਪੂਨਾ ਉਸ 'ਚ ਮਾਸ਼ਾ ਜ਼ੈਕਾ ਬਹੁਤ ਅੱਛਾ ਲੱਗਦਾ ਉਹ ਮਿਕਸ ਹੋ ਜਾਂਦਾ ਹੈ ਹੁਣ ਤੋਂ ਜਨਾਬ ਦੇ ਵਿੱਚੋਂ ਵੇਖੋ ਇਹ ਝਿੰਗਾ ਹੈਗਾ ਉਹ ਬਾਹਰੋਂ ਪਕੌੜਾ ਹੈਗਾ ਅਸਲ 'ਚ ਮੈਂ ਨਾ ਜਿਹੜਾ ਗਰਮ ਮਜ਼ਾਜ ਦਾ ਬੰਦਾ ਹੁੰਦਾ ਨਾ ਜੀ ਉਹਨੂੰ ਚਾਹੀਦਾ ਠੰਡੀਆਂ ਚੀਜ਼ਾਂ ਖਾਣੀਆਂ ਅਤੇ ਗਰਮ ਮਜ਼ਾਜ ਵਾਲਾ ਬੰਦਾ ਗਰਮ ਚੀਜ਼ ਖਾਏਗਾ ਅਤੇ ਉਹਨੂੰ ਗੜਬੜ ਕਰੇਗੀ ਇਸ ਲਈ ਮੇਰਾ ਵੀ ਮਜ਼ਾਜ ਸਤਾਰਾ ਵੀ ਗਰਮ ਹੈ ਹਮਲ ਅਤੇ ਉਹਦਾ ਜਿਹੜਾ ਅਨਸਰ ਹੈ ਆਤਿਸ਼ੀ ਹੈ ਅਤੇ ਇਸ ਲਈ ਫਿਰ ਮੈਂ ਗਰਮ ਚੀਜ਼ਾਂ ਤੋਂ ਜ਼ਰਾ ਥੋੜ੍ਹਾ ਜਿਹਾ ਪਰਹੇਜ਼ ਕਰਨਾ ਨਾ ਜੇ ਕੰਡਾ ਨਾ ਤਾਂ ਕੋਈ ਪੈਰ ਨੇੜੇ ਗੋਸ਼ ਹੀ ਗੋਸ਼ ਮੱਛੀ ਆ ਝੀਂਗਾ ਝੀਂਗਾ ਲਾਲਾ ਹੁਰ ਝੀਂਗਾ ਲਾਲਾ ਹੁਰ ਹੋ ਹੋ ਗਾਣਾ ਵੀ ਬਣਿਆ ਉਹ ਅੱਛਾ ਟੇਸਟ ਆ ਰਿਹਾ ਜਨਾਬ ਇਹ ਤਾਂ ਦਿਲ ਕਰਦਾ ਸਾਰੇ ਮੈਂ ਹੀ ਖਾਤੀ ਰੱਖਾਂ ਬਾਕੀ ਖੂਬ ਮਜ਼ੇਦਾਰ ਹੈ ਜੀ ਯਕੀਨ ਕਰੋ ਇੰਝ ਲੱਗਦਾ ਜਿਸ ਤਰ੍ਹਾਂ ਦੇਸੀ ਕੁੱਕੜੀ ਦਾ ਬੰਦਾ ਗੋਸ਼ਤ ਖਾ ਰਿਹਾ ਦੇਸੀ ਮੁਰਗਾ ਹੁੰਦਾ ਨਾ ਜੀ ਉਹਦਾ ਗੋਸ਼ਤ ਖੂਬ ਗਲਿਆ ਮਜ਼ੇਦਾਰ ਇਹਦਾ ਜ਼ਾਇਕਾ ਨਾ ਸਮਝ ਨਹੀਂ ਲੱਗਦੀ ਕਿਸ ਤਰ੍ਹਾਂ ਦਾ ਲੇਕਿਨ ਮਜ਼ਾ ਆ ਰਿਹਾ ਲਓ ਜੀ ਅੱਜ ਤੋਂ ਬਾਅਦ ਅਸੀਂ ਕਮ ਸੇ ਕਮ ਯਾਰਾਂ ਦੋਸਤਾਂ 'ਚ ਕਹਿਣ ਵਾਲੇ ਇਹ ਤਾਂ ਹੋ ਗਏ ਨਾ ਕਿ ਬਈ ਲੋਕ ਕਹਿਣਗੇ ਮੱਛੀ ਖਾਧੀ ਅਸੀਂ ਕਹਾਂਗੇ ਅਸੀਂ ਮੱਛੀ ਦਾ ਝੀਂਗਾ ਖਾਧਾ ਇਹ ਤਾਂ ਬੰਦਾ ਫਿਰ ਇਕੱਲੇ ਹੀ ਮੱਸਾ ਹੀ ਰੱਖਦਾ ਕਿਲੋ ਕੁ ਤਾਂ ਖਾ ਹੀ ਜਾਏਗਾ ਝੀਂਗਾ ਉਹ ਸਰ ਮਸਲਾ ਕਿ ਜਿਹੋ ਜਿਹੇ ਬਣਾਏ ਨੇ ਫਿਰ ਉਹ ਜਿਹਾ ਬਣਾਏ ਤਾਂ ਫਿਰ ਹੀ ਟੇਸਟ ਹੋਏਗਾ ਨਾ ਹੁਣ ਹਰ ਬਣਾਉਂਦੇ ਇਹੋ ਜਿਹੀਆਂ ਚੀਜ਼ਾਂ ਨਹੀਂ ਬਣਾ ਸਕਦਾ ਨਾ ਟੇਸਟ ਲੈ ਸਕਦਾ ਲਓ ਜਨਾਬ ਅੱਜ ਤਾਂ ਮੈਂ ਖਾਧਾ ਝੀਂਗਾ ਅਤੇ ਇਹਨੇ ਮੇਰਾ ਜ਼ਿਹਨ ਅੱਜ ਚੇਂਜ ਕਰ ਦਿੱਤਾ ਜੇ ਐਡਾ ਮਜ਼ੇਦਾਰ ਔਰ ਐਡਾ ਪੁਰ ਲੁਤਫ ਕਿ ਮੈਂ ਹੁਣ ਅੱਗੋਂ ਜਿਹੜਾ ਨਾ ਇਹਦੇ ਨਾਲ ਤਾਲੁਕ ਬਣਾ ਲਿਆ ਕਿ ਇਹਨੂੰ ਖਾਣ ਪੀਣ ਇਹਦਾ ਰੱਖਾਂਗਾ ਜ਼ਰੂਰ ਇਹਦੀ ਮੈਨੂੰ ਤਸਵੀਰ ਕੋਈ ਦਿਖਾਓ ਇਹਦੀ ਝਿੰਗੇ ਦੀ ਕਿਸ ਤਰ੍ਹਾਂ ਦੀ ਹੁੰਦੀ ਹੈ ਮੱਛੀ ਹੈ ਪਤਾ ਤਾਂ ਲੱਗੇ ਮੈਨੂੰ ਮੈਂ ਖਾ ਤਾਂ ਲਈ ਤੁਹਾਡੇ ਕਹਿਣ ਤੁਹਾਡੇ ਪੱਠਿਆਂ ਦੀ ਕਮਜ਼ੋਰੀ ਵਗੈਰਾ ਸਭ ਠੀਕ ਕਰ ਦੇਵੇ ਇਹਨੂੰ ਖਾਓ ਪਰ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਓਏ ਇਹ ਮੱਛੀ ਖਾਧੀ ਇਹ ਮੱਛੀ ਹੈ ਝਿੰਗੇ ਹੈ ਇਹ ਤਾਂ ਮੈਨੂੰ ਲੱਗ ਰਿਹਾ ਕੀੜਾ ਬੈਠਾ ਹੈ ਤੁਹਾਡਾ ਭਲਾ ਹੀ ਹੋਇਆ ਬਾਕੀ ਯਾਰ ਵੇਖੋ ਬਾਕੀ ਕੀੜੇ ਨੇ ਯਾਰ ਬੜਾ ਗਲਤ ਕੰਮ ਕੀਤਾ ਤੁਸੀਂ ਤੇ ਮੈਂ ਤੁਹਾਨੂੰ ਸਮੁੰਦਰੀ ਡਿਸ਼ ਹਲਾਲ ਹੈ ਖਾ ਸਕਦੇ ਉਹ ਠੀਕ ਹੈ ਹਲਾਲ ਹੈ ਲੇਕਿਨ ਮੈਂ ਤਾਂ ਪਹਿਲੀ ਦਫ਼ਾ ਮੈਂ ਦੇਖੀ ਹੋਣੇ ਪਤਾ ਨਹੀਂ ਕੀੜਾ ਕੋਈ ਬੈਠਾ ਹੈ ਮੱਛੀ ਤਾਂ ਹੋਰ ਤਰ੍ਹਾਂ ਦੀ ਹੁੰਦੀ ਹੈ ਕਿਹੜੀ ਮੱਛੀ ਹੈ ਜਦੋਂ ਮੇਰੇ ਦੰਦ ਨਹੀਂ ਨਾ ਲੱਗੇ ਸੀ ਉਦੋਂ ਮੈਂ ਇਹਨੂੰ ਐਂ ਤੋੜ ਕੇ ਖਾਂਦਾ ਸੀ ਅਤੇ ਚੂਸ ਚੂਸ ਕੇ ਖਾਂਦਾ ਸੀ ਅਤੇ ਜਦੋਂ ਤਾਂ ਮੇਰੇ ਦੰਦ ਲੱਗ ਗਏ ਨਾ ਤਾਂ ਮੈਂ ਉਹਨੂੰ ਆਰਾਮ ਨਾਲ ਦਬਾ ਕੇ ਬਾਕੀ ਮੈਂ ਨਹੀਂ ਹੁਣ ਖਾ ਸਕਦਾ ਮੈਨੂੰ ਤੁਸੀਂ ਨਾ ਨਾ ਮੈਨੂੰ ਤੁਸੀਂ ਫੋਟੋ ਪਹਿਲੇ ਦਿਖਾਉਂਦੇ ਤਾਂ ਮੈਂ ਤਾਂ ਉਹ ਇੱਕ ਵੀ ਨਹੀਂ ਸੀ ਖਾਣਾ ਮੇਰੇ ਤਾਂ ਲੱਗਦਾ ਹੁਣ ਅੰਦਰ ਬਾਹਰ ਆ ਰਿਹਾ ਕੰਮ ਬਾਹਰ ਨੂੰ ਆਉਣਾ ਸ਼ੁਰੂ ਹੋ ਰਿਹਾ ਮਾਲ ਜਿਹੜਾ ਮੈਂ ਖਾ ਬੈਠਾ ਤੁਸੀਂ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਮੈਂ ਉਨੀ ਦੇਰ ਜ਼ਰਾ ਝੀਂਗੇ ਹਰਾਂ ਨਾਲ ਮੁਜ਼ਾਕਰਾਤ ਕਰ ਲਵਾਂ ਕਿ ਖਾ ਲਾਂਗੇ ਨਾ ਜੇ ਮੈਨੂੰ ਕਹੇਗਾ ਨਾ ਨਾ ਫਿਰ ਮੈਂ ਰਹਿਣ ਦਿਆਂਗਾ ਠੀਕ ਹੈ ਜੀ ਅਤੇ ਬੈੱਲ ਆਈਕਨ ਨੂੰ ਦਬਾ ਦਿਓ ਨਾ ਟੈਂ ਕਰਕੇ ਅਤੇ ਫਿਰ ਅੱਲਾ ਹਾਫਿਜ਼ ਅਤੇ ਅਸਲਾਮ ਅਲੈਕੁਮ।